22 ਮਈ ਦੀ ਸ਼ਾਮ ਹੋ ਚੁੱਕੀ ਹੈ। ਸਵੇਰ ਤੋਂ ਪੰਜਾਬ ਦੇ ਵਿੱਚ ਲੂ ਤੋਂ ਰਾਹਤ ਅੱਜ ਦੇਖਣ ਨੂੰ ਮਿਲੀ ਹੈ। 1-2 ਡਿਗਰੀ ਦੀ ਗਿਰਾਵਟ ਦੇ ਨਾਲ ਹਲਕੀ ਰਫ਼ਤਾਰ ਦੀਆਂ ਪੱਛਮੀ ਹਵਾਵਾਂ ਵਗਦੀਆਂ ਰਹੀਆਂ ਨੇ। ਅਗਲੇ 24 ਘੰਟੇ ਦੌਰਾਨ ਮੌਸਮ ਦੀ ਗੱਲ ਕਰੀਏ ਤਾਂ 22 ਮਈ ਦੀ ਰਾਤ ਨੂੰ ਅਤੇ 23 ਮਈ ਦੀ ਸਵੇਰ ਦੇ ਸਮੇਂ ਪੰਜਾਬ ਦੇ ਜ਼ਿਆਦਾਤਰ ਇਲਾਕੇ ਨੂੰ ਹਨੇਰੀ ਪ੍ਰਭਾਵਿਤ ਕਰ ਸਕਦੀ ਹੈ। ਹਨੇਰੀ ਦੇ ਵਿੱਚ ਹਵਾਵਾਂ ਦੀ ਸਪੀਡ 80 ਤੋਂ 100 ਕਿਲੋਮੀਟਰ ਪ੍ਰਤੀ ਘੰਟੇ ਤੱਕ ਰਹਿ ਸਕਦੀ ਹੈ। ਮੀਂਹ ਦੀ ਗੱਲ ਕਰੀਏ ਤਾਂ ਮੀਂਹ ਟੁਕੜਿਆਂ ਦੇ ਰੂਪ ਦੇ ਵਿੱਚ ਦੇਖਣ ਨੂੰ ਮਿਲੂਗਾ। ਕਿਤੇ ਕਿਤੇ ਹਲਕੇ ਫੁਲਕੇ ਛਰਾਟੇ ਜਿਹੜੇ ਦੇਖਣ ਨੂੰ ਮਿਲ ਸਕਦੇ ਨੇ ਮੀਂਹ ਦੇ, ਤੇ ਜ਼ਿਆਦਾਤਰ ਏਰੀਏ ਨੂੰ ਮੀਂਹ ਪ੍ਰਭਾਵਿਤ ਨਹੀਂ ਕਰੇਗਾ। ਜ਼ਿਆਦਾ ਹਿੱਸੇ ਵੱਡੇ ਹਿੱਸੇ ਦੇ ਵਿੱਚ ਪੰਜਾਬ ਦੇ ਵਿੱਚ ਹਨੇਰੀ ਜਿਹੜੀ ਹੈ ਦੇਖਣ ਨੂੰ ਮਿਲ ਸਕਦੀ ਹੈ। ਤੇ ਡੇਲੀ ਪੰਜਾਬ ਦੇ ਮੌਸਮ ਦੀ ਜਾਣਕਾਰੀ ਲਈ ਜੁੜੇ ਰਹੋ ਸਕਾਈ ਨਾਰਥ ਵੈਦਰ ਚੈਨਲ ਦੇ ਨਾਲ। ਧੰਨਵਾਦ।